वाहिगुरु जी का खालसा वाहिगुरु जी की फतेह। स्टैपिंग स्टोन पंजाबी लीडर पंज विच तुहाडा सारिआं दा स्वागत है। मैं अरशिंदरपाल कौर अज तुहाडे लई पाठ नंबर 17 लैके हाजिर हाँ। चलो नवा पाठ सीखते हाँ। साडा अज दा पाठ है गुरद्वारे दे सेवादार। गुरद्वारा साहब बारे तुसी जानते हो तो सेवादार कौन होंगे? सेवादार हू डज सेवा विदाउट टेकिंग एनी मनी, राइट? सो सेवादार विदाउट टेकिंग एनी मनी दे डू द सेवा। हर पाठ के असी पहला सब तो पहला जो मुश्किल शब्द होंगे उन्होंने अर्थ सीखते हैं, उन्होंने मीनिंग सीखते हैं ता जो साढ़े लिए पाठ सीखना सौखा हो जाए। सो ये असी पहला सीखांगे जने परसनस। असी कहने किन्ने जने? दो जने, तीन जने, राइट? सो परसनस नंबर ऑफ पीपल, राइट? कोलो फ्रॉम जणिया दा ऑफ परसनस सवेरे शाम मॉर्निंग इवनिंग हजूरी इन प्रेजेंस कहते हैं दे से चंगिया गुड भैड़ी या भैड़िया बैड और ईवल बनाते मेक तंती साज स्ट्रिंग इंस्ट्रूमेंट्स कथाकार वन हू एक्सप्लेन्स गुरबाणी वजाते प्ले इंस्ट्रूमेंट वरतौंदे डिस्ट्रीब्यूट चलाउंदे रन। सब तो पहला असी सीखांगे संगत की हुंदी है। संगत ओ हुंदी है जो गुरु ग्रंथ साहिब जी दी हजूरी विच बैठती है। जो लोग गुरुद्वारे विच आ जांदे हन ओ संगत हन। जब तुसी गुरुद्वारे बैठ के कीर्तन पाठ जां कथा सुनते हो तो तुसी भी संगत हो। कहते हैं कि तुसी उस तरह के ही बन जाते हो जिस तरह की तुहाडी संगत होंदी है। चंगी संगत कोलों असी चंगियां गल्लां सीखते हाँ तो भैड़ी संगत कोलों भैड़ियाँ। सो तो तुसी स्याणे बच्चे हो, तुहानू पता लग गया कि तुसी किस तरह के लोगों की संगत विच बैठना, किस तरह के लोगों की कंपनी विच बैठना, तुसी किन्ना नूं तुसी सुनना है, किन्ना दे नाल गल्लां करनी है। सो चंगी संगत तो असी चंगियां गल्लां सीखते हाँ ते भैड़ी संगत तो असी भैड़ियाँ। सो असी चंगे बनन वास्ते चंगी संगत करनी होंदी है। ग्रंथी साहिब, ग्रंथी साहिब गुरुद्वारे दे मुख सेवादार होंदे हन। उह सवेरे शाम नितनेम दा पाठ करदे हन, गुरु ग्रंथ साहिब जी तो पाठ करदे हन, अरदास करते हैं, गुरुद्वारे के प्रोग्राम बनाते हैं तो होर बहुत काम करते हैं। असी इतने देखिया इतने सारी संगत सजी हुई है। जो गुरुद्वारे के संगत बैठी होंगी है असी कहने बहुत वड्डी संगत सजी हुई है क्योंकि गुरु जी के दरबार के बैठे ने सारे। सो गुरु जी का प्यार लैन वास्ते, गुरु जी का आशीर्वाद लैन वास्ते इतने जड़े ने ग्रंथी सिंह वो पाठ कर रहे हैं गुरु ग्रंथ साहिब जी तो। इस पिक्चर में तुसी देख रहे हो रागी जत्था। रागी जत्था आम तौर पर रागी जत्था तीन जणिया का होंदा है। जणिया का मीनस पीपल परसन है ना। सो नंबर ऑफ पीपल मीनिंग थ्री आप देख रहे हैं इतने। एक रागी तबला बजाउंदा है इतने तुसी देख रहे हो अते दो रागी वाजा बजाउंदे हैं। कई बारी एक जत्थे विच चार जां पांच जने भी होंदे हैं जो तंती साज बजाउंदे हैं। सो तुसी देखिया होएगा तुहाडे विचों बहुत सारे बच्चे तंती साज जिहड़े स्ट्रिंग इंस्ट्रूमेंट्स है वह सीखते भी ने ते वजाउंदे भी ने। साढ़े खालसा स्कूल सैन उजे दे विच बहुत वड्डा जत्था है इन्हां बच्चों का जिहड़ा तंती साज वजाउंदे ने ते उह कीर्तन करदे ने। रागी जत्था गुरबाणी का कीर्तन करता है। कथाकार कौन होंदे ने? पालकी साहिब दे एक पासे बैठ के कथाकार कथा करते हैं, संगत नू गुरु साहिब की गल सुनाते हैं। जो गल्लां गुरु जी बारे जां गुरबाणी बारे कीतियां जांदियां हन उन्हां नू कथा कहा जाता है, राइट? कथा का मतलब होंदा कहानी भी होंदा है ते गुरु जी दियां कहानियां गुरु जी दा दे बचन जिहड़े हैगे उन्हां बारे जदों गल कीती जाती है उन्हां नू कथा कहा जाता है।
ਇੱਥੇ ਤੁਸੀਂ ਦੇਖ ਰਹੇ ਹੋ ਇੱਕ ਜਿਹੜੇ ਪਾਠੀ ਸਿੰਘ ਨੇ ਬੈਠੇ ਕਥਾਕਾਰ ਜਿਹੜੇ ਨੇ ਸੋ ਉਹ ਪਾਠ ਵੀ ਕਰ ਸਕਦੇ ਨੇ ਉਹ ਕਥਾ ਵੀ ਕਰ ਸਕਦੇ ਨੇ ਪਰ ਜਨਰਲੀ ਜਿਹੜੇ ਕਥਾਕਾਰ ਹੁੰਦੇ ਨੇ ਉਹ ਇੱਕ ਸਾਈਡ 'ਤੇ ਬੈਠ ਕੇ ਗੁਰੂ ਦੀਆਂ ਗੱਲਾਂ ਕਰਦੇ ਨੇ ਗੁਰੂ ਜੀ ਦੀਆਂ ਦੇ ਉਪਦੇਸ਼ ਸਿਖਾਉਂਦੇ ਨੇ ਸਾਨੂੰ ਸਮਝਾਉਂਦੇ ਨੇ ਸੋ ਇਸ ਪਿਕਚਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਗੁਰੂ ਨਾਨਕ ਖਾਲਸਾ ਸਕੂਲ ਸੈਨੋਜ਼ੇ ਦੀ ਸੇਵਾ ਟੀਮ ਗੁਰਦੁਆਰਾ ਸਾਹਿਬ ਦੀ ਸੇਵਾ ਟੀਮ ਹੈਗੀ ਆ ਉਹਦੇ ਵਿੱਚ ਸਾਰੇ ਸੇਵਾਦਾਰ ਸੇਵਾ ਕਰਦੇ ਨੇ ਸੋ ਜਦੋਂ ਤੁਸੀਂ ਸਨੈਕ ਲੈਂਦੇ ਹੋ ਤਾਂ ਇਹ ਸਾਰੇ ਤੁਸੀਂ ਉਹਦੇ ਵਿੱਚ ਇਸ ਸੇਵਾ ਟੀਮ ਨੂੰ ਦੇਖਦੇ ਹੋ ਰਾਈਟ ਸੇਵਾਦਾਰ ਬਹੁਤ ਲੋਕ ਕਿਸੇ ਵੇਲੇ ਵੀ ਗੁਰਦੁਆਰੇ ਆ ਕੇ ਸੇਵਾ ਕਰਦੇ ਹਨ ਉਹ ਸਫਾਈ ਕਰਦੇ ਹਨ ਭਾਂਡੇ ਧੋਂਦੇ ਹਨ ਪ੍ਰਸ਼ਾਦੇ ਬਣਾਉਂਦੇ ਹਨ ਲੰਗਰ ਵਰਤਾਉਂਦੇ ਹਨ ਪ੍ਰਸ਼ਾਦ ਵਰਤਾਉਂਦੇ ਹਨ ਗੁਰੂ ਗ੍ਰੰਥ ਸਾਹਿਬ ਜੀ ਦੇ ਰੁਮਾਲਾ ਸਾਹਿਬ ਬਦਲਦੇ ਹਨ ਸਕੂਲ ਚਲਾਉਂਦੇ ਹਨ ਗਰੀਬਾਂ ਲਈ ਪ੍ਰੋਗਰਾਮ ਚਲਾਉਂਦੇ ਹਨ ਇਹ ਲੋਕ ਸੇਵਾਦਾਰ ਹੁੰਦੇ ਹਨ ਸੇਵਾਦਾਰ ਕੰਮ ਕਰਨ ਦੇ ਪੈਸੇ ਨਹੀਂ ਲੈਂਦੇ ਸੋ ਅਸੀਂ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਬਾਰੇ ਅੱਜ ਗੱਲ ਕੀਤੀ ਤੁਸੀਂ ਦੇਖਦੇ ਹੋ ਸਾਡੇ ਗੁਰੂ ਨਾਨਕ ਖਾਲਸਾ ਸਕੂਲ ਦੇ ਵਿੱਚ ਬੜੀ ਵੱਡੀ ਟੀਮ ਹੈ ਉਹਦੇ ਵਿੱਚ ਕੁਛ ਇਸ ਤਰ੍ਹਾਂ ਜਿਹੜੀ ਸਨੈਕ ਦੀ ਸੇਵਾ ਕਰਦੇ ਆ ਲੰਗਰ ਦੀ ਸੇਵਾ ਕਰਦੇ ਆ ਜਾਂ ਤੁਹਾਡੇ ਲਈ ਹੋਰ ਕਿਤਾਬਾਂ ਜਾਂ ਜਿਹੜੀਆਂ ਜ਼ਰੂਰੀ ਚੀਜ਼ਾਂ ਤੁਹਾਡੀ ਕਲਾਸ ਦੇ ਵਿੱਚ ਪਹੁੰਚਾਉਣ ਦੀ ਸੇਵਾ ਕਰਦੇ ਨੇ ਅਤੇ ਜਿਹੜੇ ਤੁਹਾਡੇ ਟੀਚਰ ਸਾਹਿਬਾਨ ਨੇ ਤੁਹਾਡੇ ਅਧਿਆਪਕ ਉਹ ਤੁਹਾਨੂੰ ਪੜ੍ਹਾਉਂਦੇ ਨੇ ਕਿੰਨੇ ਆਂਟੀ ਜੀ ਅੰਕਲ ਜੀ ਇਹ ਸੇਵਾ ਕਰਦੇ ਨੇ ਸੋ ਤੁਸੀਂ ਜਾਣਦੇ ਹੋ ਕਿ ਬਹੁਤ ਸਾਰਿਆਂ ਨੂੰ ਤੁਸੀਂ ਇੱਥੇ ਪਛਾਣ ਵੀ ਸਕਦੇ ਹੋ ਅਤੇ ਤੁਹਾਡੇ ਘਰ ਦੇ ਵਿੱਚੋਂ ਵੀ ਤੁਸੀਂ ਤੁਹਾਡੇ ਕਈ ਵਾਰੀ ਮੰਮੀ ਪਾਪਾ ਉਹ ਵੀ ਸੇਵਾ ਦੇ ਵਿੱਚ ਲੱਗੇ ਹੋਏ ਨੇ ਸੋ ਹੁਣ ਅਸੀਂ ਹਮੇਸ਼ਾ ਦੀ ਤਰ੍ਹਾਂ ਜਿਸ ਤਰ੍ਹਾਂ ਅਸੀਂ ਪਾਠ ਪੜ੍ਹਦੇ ਹਾਂ ਅਤੇ ਉਸ ਤੋਂ ਬਾਅਦ ਐਕਸਰਸਾਈਜ਼ ਹੁੰਦੀਆਂ ਪਾਠ 'ਤੇ ਕਿ ਤੁਸੀਂ ਕਿਸ ਤਰ੍ਹਾਂ ਦਾ ਪਾਠ ਸਿੱਖਿਆ ਉਹਨਾਂ ਬਾਰੇ ਗੱਲ ਕਰਨੀ ਹੈ ਤੁਹਾਡਾ ਮੰਡੇ ਦਾ ਹੋਮਵਰਕ ਹੈ ਸੋਮਵਾਰ ਦਾ ਕੰਮ ਤੁਹਾਡਾ ਹੈਗਾ ਘਰ ਦਾ ਕੰਮ ਕੀ ਹੈ ਇਹ ਪ੍ਰਸ਼ਨ ਨੇ ਇਹਨਾਂ ਵਾਸਤੇ ਤੁਹਾਨੂੰ ਇੱਕ ਤੋਂ ਜ਼ਿਆਦਾ ਆਪਸ਼ਨ ਦਿੱਤੀਆਂ ਗਈਆਂ ਨੇ ਉਹਨਾਂ ਵਿੱਚੋਂ ਤੁਸੀਂ ਚੁਣ ਸਕਦੇ ਹੋ ਸਹੀ ਆਂਸਰ ਸੋ ਪਹਿਲਾ ਹੈਗਾ ਹੈ ਗ੍ਰੰਥੀ ਸਾਹਿਬ ਗੁਰਦੁਆਰੇ ਵਿੱਚ ਕੀ ਕੰਮ ਕਰਦੇ ਹਨ ਗ੍ਰੰਥੀ ਸਾਹਿਬ ਗੁਰਦੁਆਰੇ ਵਿੱਚ ਕੀਰਤਨ ਕਰਦੇ ਹਨ ਗ੍ਰੰਥੀ ਸਾਹਿਬ ਗੁਰਦੁਆਰੇ ਵਿੱਚ ਸਾਰੇ ਧਾਰਮਿਕ ਪ੍ਰੋਗਰਾਮ ਚਲਾਉਂਦੇ ਹਨ ਗ੍ਰੰਥੀ ਸਾਹਿਬ ਗੁਰਦੁਆਰੇ ਵਿੱਚ ਪ੍ਰਸ਼ਾਦੇ ਬਣਾਉਂਦੇ ਹਨ ਸੋ ਤੁਸੀਂ ਇਹਦੇ ਵਿੱਚ ਸਹੀ ਆਂਸਰ ਦੇਖੋਗੇ ਪਾਠ ਪੜ੍ਹੋਗੇ ਸੁਣੋਗੇ ਦੁਬਾਰਾ ਅਤੇ ਫਿਰ ਤੁਸੀਂ ਸਹੀ ਆਂਸਰ ਲੱਭ ਕੇ ਇੱਥੇ ਲਿਖੋਗੇ ਰਾਗੀ ਜੱਥਾ ਕੀ ਕੰਮ ਕਰਦਾ ਹੈ ਰਾਗੀ ਜੱਥਾ ਕੀਰਤਨ ਸੁਣਦਾ ਹੈ ਰਾਗੀ ਜੱਥਾ ਗੁਰਬਾਣੀ ਦਾ ਕੀਰਤਨ ਕਰਦਾ ਹੈ ਰਾਗੀ ਜੱਥਾ ਪਾਠ ਕਰਦਾ ਹੈ ਤੁਸੀਂ ਰਾਗੀ ਜੱਥਾ ਇੱਥੇ ਕੀ ਕਰ ਰਹੇ ਨੇ ਤੁਸੀਂ ਉਹਨਾਂ ਬਾਰੇ ਲਿਖੋਗੇ ਕਥਾਕਾਰ ਕੀ ਕੰਮ ਕਰਦਾ ਹੈ ਕਥਾਕਾਰ ਚੌਰ ਸਾਹਿਬ ਕਰਦਾ ਹੈ ਕਥਾਕਾਰ ਗੁਰਬਾਣੀ ਦੀ ਕਥਾ ਕਰਦਾ ਹੈ ਕਥਾਕਾਰ ਗੁਰਬਾਣੀ ਦਾ ਕੀਰਤਨ ਕਰਦਾ ਹੈ ਸੋ ਤੁਸੀਂ ਇਹਦੇ ਵਿੱਚੋਂ ਵੀ ਸਹੀ ਆਂਸਰ ਲੱਭ ਕੇ ਤੁਸੀਂ ਜਿਹੜਾ ਸਹੀ ਆਂਸਰ ਲਿਖੋਗੇ ਠੀਕ ਹੈ ਜੀ ਮੰਗਲਵਾਰ ਕਰਦਾ ਕੰਮ ਟਿਊਜ਼ਡੇਜ਼ ਹੋਮਵਰਕ ਰਾਈਟ ਕਥਾ ਕੀ ਹੁੰਦੀ ਹੈ ਵਟ ਇਜ਼ ਕਥਾ ਤੁਸੀਂ ਪਾਠ ਪੜ੍ਹ ਕੇ ਲਿਖਣਾ ਗੁਰੂ ਦੀਆਂ ਗੱਲਾਂ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਸੀ ਸੋ ਤੁਸੀਂ ਪ੍ਰੋਪਰ ਇੱਥੇ ਆਂਸਰ ਲਿਖਣਾ ਕੰਪਲੀਟ ਸੈਂਟੈਂਸ ਦੇ ਵਿੱਚ ਰਾਗੀ ਜੱਥੇ ਵਿੱਚ ਆਮ ਤੌਰ 'ਤੇ ਕਿੰਨੇ ਜਣੇ ਹੁੰਦੇ ਹਨ ਜਣੇ ਮਤਲਬ ਹਾਊ ਮੈਨੀ ਪਰਸਨਸ ਹਾਊ ਮੈਨੀ ਯੂ ਨੋ ਪੀਪਲ ਦੇਅਰ ਹੂ ਡਜ਼ ਕੀਰਤਨ ਸੋ ਤੁਸੀਂ ਇਹ ਦੇਖਣਾ ਇੱਥੇ ਤੁਸੀਂ ਆਂਸਰ ਲਿਖੋਗੇ ਸੰਗਤ ਕਿਸ ਨੂੰ ਕਹਿੰਦੇ ਹਨ ਠੀਕ ਹੈ ਸੋ ਉਹ ਤੁਸੀਂ ਲਿਖਣਾ ਚੰਗੀ ਸੰਗਤ ਕੋਲੋਂ ਅਸੀਂ ਕੀ ਸਿੱਖਦੇ ਹਾਂ ਚੰਗੀ ਸੰਗਤ ਕੋਲੋਂ ਚੰਗੀਆਂ ਗੱਲਾਂ ਸਿੱਖਦੇ ਹਾਂ ਮੇਰਾ ਖਿਆਲ ਅਤੇ ਮਾੜੀ ਸੰਗਤ ਕੋਲੋਂ ਭੈੜੀ ਸੰਗਤ ਕੋਲੋਂ ਅਸੀਂ ਭੈੜੀਆਂ ਗੱਲਾਂ ਸਿੱਖਦੇ ਹਾਂ ਗੁਰਦੁਆਰੇ ਦੇ ਵਿੱਚ ਜਿਹੜੇ ਸਾਰੇ ਆਉਂਦੇ ਨੇ ਉਹ ਚੰਗੀਆਂ ਗੱਲਾਂ ਸਿੱਖਣ ਵਾਸਤੇ ਅਤੇ ਸਿਖਾਉਣ ਵਾਸਤੇ ਆਉਂਦੇ ਨੇ ਸੋ ਤੁਸੀਂ ਉਹ ਆਂਸਰ ਇੱਥੇ ਲਿਖੋਗੇ ਸੇਵਾਦਾਰ ਗੁਰਦੁਆਰੇ ਵਿੱਚ ਕੀ ਕੰਮ ਕਰਦੇ ਹਨ ਬਹੁਤ ਤਰ੍ਹਾਂ ਦੀ ਸੇਵਾ ਹੁੰਦੀ ਹੈ ਗੁਰਦੁਆਰੇ ਦੇ ਵਿੱਚ ਤੁਸੀਂ ਲਿਖ ਸਕਦੇ ਹੋ ਇੱਥੇ ਠੀਕ ਹੈ ਜੀ ਜੇ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਦੇਖੋ ਉੱਥੇ ਜੇ ਸਕੂਲ ਵਾਲੇ ਪਾਸੇ ਦੇਖਦੇ ਹੋ ਤਾਂ ਉੱਥੇ ਕਿੰਨੀ ਤਰ੍ਹਾਂ ਦੀ ਸੇਵਾ ਆਉਂਦੀ ਹੈ ਅਤੇ ਤੁਸੀਂ ਬਹੁਤ ਸੋਹਣੀ ਤਰ੍ਹਾਂ ਇੱਥੇ ਆਪਣਾ ਆਂਸਰ ਲਿਖ ਸਕਦੇ ਹੋ ਤੁਹਾਡੇ ਵਿੱਚੋਂ ਵੀ ਹੋ ਸਕਦਾ ਕਈ ਬੱਚੇ ਕੋਈ ਸੇਵਾ ਕਰਦੇ ਹੋਣ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਬੁੱਧਵਾਰ ਕਰਦਾ ਕੰਮ ਵੈਨਸਡੇ ਹੋਮਵਰਕ ਇਹਨਾਂ ਵਾਕਾਂ ਦੇ ਹਿੱਸੇ ਜੋੜ ਕੇ ਪੂਰੇ ਵਾਕ ਬਣਾਓ ਤੁਹਾਡੇ ਕੋਲ ਦੋ ਪਾਠ ਨੇ ਇਹ ਐਕਸਰਸਾਈਜ਼ ਅਸੀਂ ਤਕਰੀਬਨ ਹਰ ਪਾਠ ਦੇ ਵਿੱਚ ਕਰਦੇ ਹਾਂ ਅਤੇ ਦੋ ਹਿੱਸੇ ਹੁੰਦੇ ਨੇ ਤੁਸੀਂ ਦੇਖਣਾ ਕਿ ਇਸ ਪਹਿਲੇ ਵਾਕ ਦੇ ਨਾਲ
ਦੂਜਾ ਕਿਹੜਾ ਹਿੱਸਾ ਜੋੜੋਗੇ ਤਾਂ ਜੋ ਉਹ ਮੀਨਿੰਗਫੁਲ ਬਣ ਜਾਏਗਾ ਜੀ। ਠੀਕ ਹੈ ਜੀ। ਜਦ ਤੁਸੀਂ ਗੁਰਦੁਆਰੇ ਬੈਠ ਕੇ ਕੀਰਤਨ ਸੁਣਦੇ ਹੋ ਤਾਂ ਤੁਸੀਂ ਕੀ ਹੋ, ਤਾਂ ਤੁਸੀਂ ਵੀ ਸੰਗਤ ਹੋ, ਗੁਰਦੁਆਰੇ ਦੇ ਮੁੱਖ ਸੇਵਾਦਾਰ ਹੋ, ਜਾਂ ਸੰਗਤ ਹੀ ਕਰਨੀ ਚਾਹੀਦੀ ਹੈ? ਕਿਹੜਾ ਆਂਸਰ ਹੈ ਇਹਨਾਂ ਦੇ ਵਿੱਚੋਂ, ਆ ਜਿਹੜੇ ਸਾਰੇ ਇੱਧਰ ਆਂਸਰ ਨੇ, ਤੇ ਤੁਸੀਂ ਦੇਖਣਾ, ਉਹ ਲਿਖਣਾ। ਤੁਸੀਂ ਉਸ ਤਰ੍ਹਾਂ ਦੇ ਹੀ ਬਣ ਜਾਂਦੇ ਹੋ ਜਿਸ ਤਰ੍ਹਾਂ ਦੀ ਤੁਹਾਡੀ ਸੰਗਤ ਹੁੰਦੀ ਹੈ, ਜਾਂ ਫਿਰ ਹੋਰ ਆਪਸ਼ਨਸ ਨੇ, ਗੁਰਦੁਆਰੇ ਦੇ ਮੁੱਖ ਸੇਵਾਦਾਰ ਹਨ ਤਾਂ ਤੁਸੀਂ ਵੀ ਸੰਗਤ ਬਣ ਸੰਗਤ ਹੋ, ਸੰਗਤ ਹੀ ਕਰਨੀ ਚਾਹੀਦੀ ਹੈ, ਗੁਰਦੁਆਰੇ ਦੇ ਮੁੱਖ ਸੇਵਾਦਾਰ ਹਨ, ਜਾਂ ਫਿਰ ਉਹਨਾਂ ਨੂੰ ਕਥਾ ਕਹਿੰਦੇ ਹਨ, ਇਹਨਾਂ ਵਿੱਚੋਂ ਕਿਹੜਾ ਆਂਸਰ ਤੁਹਾਡੇ ਇਸ ਜਿਹੜਾ ਸੈਕਿੰਡ ਵਾਲਾ ਸੈਂਟੈਂਸ ਹੈ ਉਹਨੂੰ ਕੰਪਲੀਟ ਕਰਦਾ ਹੈ, ਉਹਨੂੰ ਪੂਰਾ ਕਰਦਾ ਹੈ? ਸਾਨੂੰ ਚੰਗੇ ਲੋਕਾਂ ਦੀ ਕੀ ਕਰਨਾ ਚਾਹੀਦਾ ਹੈ, ਉਹ ਤੁਸੀਂ ਦੇਖੋਗੇ ਗ੍ਰੰਥੀ ਸਾਹਿਬ, ਉਹ ਕੀ ਕਰਦੇ ਨੇ, ਜੋ ਗੱਲਾਂ ਗੁਰਬਾਣੀ ਬਾਰੇ ਕੀਤੀਆਂ ਜਾਂਦੀਆਂ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਗ੍ਰੰਥੀ ਸਾਹਿਬ ਕੌਣ ਹੁੰਦੇ ਨੇ ਜਾਂ ਕੀ ਕਰਦੇ ਨੇ, ਇੱਧਰੋਂ ਤੁਸੀਂ ਲੱਗ ਕੇ ਆਂਸਰ ਲਿਖੋਗੇ। ਠੀਕ ਹੈ ਜੀ, ਅੱਜ ਇੰਨਾ ਹੀ। ਅਤੇ ਇੱਕ ਜਿਹੜੀ ਐਕਟੀਵਿਟੀ ਉਹ ਤੁਹਾਡੀ ਹਮੇਸ਼ਾ ਵਾਸਤੇ ਆ, ਉਹ ਐਕਟੀਵਿਟੀ ਜਦੋਂ ਤੁਸੀਂ ਪੰਜਾਬੀ ਸਿੱਖਦੇ ਹੋ ਕਿ ਤੁਸੀਂ ਜਿਹੜਾ ਵੀ ਲੈਸਨ ਪੜ੍ਹਨਾ ਹੋਏ ਤੁਸੀਂ ਉਸ ਲੈਸਨ 'ਤੇ ਜਾ ਕੇ ਉਹਨੂੰ ਟਾਈਮਰ ਸੈੱਟ ਕਰਕੇ ਉਹਨੂੰ ਪੜ੍ਹਦੇ ਹੋ, ਫਿਰ ਰਿਕਾਰਡ ਕਰਦੇ ਹੋ, ਫਿਰ ਦੇਖਦੇ ਹੋ ਕਿ ਤੁਸੀਂ ਅੱਗੇ ਨਾਲੋਂ ਬੈਟਰ ਪੜ੍ਹਿਆ ਹੈ ਅਤੇ ਤੁਸੀਂ ਘੱਟ ਸਮੇਂ ਵਿੱਚ ਪੜ੍ਹਿਆ, ਘੱਟ ਟਾਈਮ ਤੁਹਾਨੂੰ ਲੱਗਾ ਉਹ ਪੜ੍ਹਨ ਵਾਸਤੇ। ਠੀਕ ਹੈ ਜੀ। ਸੋ ਤੁਸੀਂ ਇੱਕ ਮਿੰਟ ਦੇ ਵਿੱਚ ਕਿੰਨਾ ਪੜ੍ਹਿਆ ਤੁਸੀਂ ਉਹ ਰਿਕਾਰਡ ਕਰਦੇ ਹੋ, ਉਹ ਤੁਹਾਡੀ ਰੈਗੂਲਰ ਐਕਟੀਵਿਟੀ ਹੈ, ਭਾਵੇਂ ਪਾਠ ਵਿੱਚ ਲਿਖਿਆ ਹੋਵੇ ਜਾਂ ਨਾ ਲਿਖਿਆ ਹੋਵੇ। ਠੀਕ ਹੈ ਜੀ। ਸੋ ਮੈਂ ਅੱਜ ਇੰਨਾ ਹੀ ਕਹਿ ਕੇ ਬੰਦ ਕਰਦੀ ਹਾਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।